ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਮੁਸਕਾਨ ਮੈਮ ਦੇ ਨਾਲ। ਇਹਨਾਂ ਦਾ ਅੱਜ ਲਾਸਟ 14ਵਾਂ ਦਿਨ ਆ। ਸੋਰੀ, ਆਓ ਇਹਨਾਂ ਨੂੰ ਪੁੱਛਦੇ ਹਾਂ ਆਪਾਂ ਇਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਆ। ਮੇਰਾ ਐਕਸਪੀਰੀਅੰਸ ਬਹੁਤ ਵਧੀਆ ਆ ਤੇ ਕਾਫੀ ਵਧੀਆ ਚੱਲ ਰਿਹਾ। ਮੈਨੂੰ ਆਲਮੋਸਟ ਆ ਗਈ ਹੈ ਗੱਡੀ ਚਲਾਉਣੀ ਤੇ ਬਹੁਤ ਵਧੀਆ ਸਿਖਾਉਂਦੇ ਨੇ। ਅੱਜ ਆਪਾਂ ਚੱਲੇ ਹਾਂ ਮੈਮ ਨਾ ਹਾਈਵੇ ਤੇ, ਅੰਮ੍ਰਿਤਸਰ ਹਾਈਵੇ ਤੇ। ਆਓ ਦੇਖਦੇ ਹਾਂ ਦੀ ਡਰਾਈਵਿੰਗ। ਚਲੋ ਮੈਮ, ਰਾਈਟ ਸਾਈਡ ਇੰਡੀਕੇਟਰ ਦਿਓ। ਪਹਿਲਾਂ ਟਰੱਕ ਜਾਣ ਦਿਓ, ਫਸਟ ਵੇ ਲਗਾ ਲਓ ਇੱਥੇ। ਲੈਫਟ ਸਾਈਡ ਦਿਓ। ਚਲੋ ਹੁਣ ਆਸਤੇ ਆਸਤੇ ਜਾਣ ਦਿਓ, ਰੇਸ ਦਿਓ ਹਲਕੀ ਜਿਹੀ। ਕਾਫੀ ਵਿੱਚ ਹਾਂਜੀ, ਰਾਈਟ ਸਾਈਡ ਦੇ ਅੰਦਰ ਚੈੱਕ ਕਰੋ। ਖਾਲੀ ਰਾਸਤਾ ਦੇਖੋ। ਚਲੋ बताओ सर, इंडिकेटर ऑन कर दो। हम बताओ थर्ड गियर। चलो तेल रेस लगाओ फोर्थ गियर। सीधे पीछे जब आप गियर चेंज करना ना उधर रेस नहीं यूज़ करनी, ठीक है। राइट लाइन एंटर हो जाओ राइट इंडिकेटर दे के। ठीक जब भी हाईवे पे लाइन चेंज करनी है ना, पहले इंडिकेटर देना दे दो, ठीक है। उसके बाद आस्ते आस्ते लाइन कर लो, लाइन चेंज करो, ठीक है जी। इंडिकेटर दे के ही लाइन चेंज करनी है हाईवे पे हमेशा। ठीक जब आप बिना इंडिकेटर तो करते हैं फिर पिछले बंदे को भुलेखा पै जाता है, ठीक है। याद रखनी चीज़ें वाली लगाओ। फिर गियर क्लच पूरा दबाओ। रेस छोड़ दो। हाँ जी, क्लच पूरा दबाओ। इन्हें साइड में कर दो पूरा। हाँ लग गया, ठीक है। जान दो। डरने लग गया। नहीं उधर से चढ़ गई है ਗੱਡੀ। फर्स्ट टाइम आया ना तुझे हाईवे पे? हाँ ऊपर ही हाँ जी, स्ट्रेट डाल दो। दियो रेस, कोई गल नहीं, और दियो। आप जी बोलिए। थोड़ी स्लो हो के रास्ते काट लेना अपने। जितने आप स्लो कितनी है ना आगे गेयर छोड़ते हुए आ जाओ। पीछे से लग गया। ਹੁਣ ਆਪਾਂ ਅੱਗੇ ਜਾਣਾ ਲੈਫਟ ਸਾਈਡ ਇੰਡੀਕੇਟਰ ਦੇ ਦੇਣਾ। ਆਸਤੇ ਨਾਲ ਰੇਸ ਦੇ ਕੇ ਟਰੱਕ ਨੂੰ ਓਵਰਟੇਕ ਕਰੋ। ਜਾਂ ਤਾਂ ਲੈਫਟ ਸਾਈਡ ਲਾਈਨ 'ਚ ਆ ਜਾਓ, ਠੀਕ ਹੈ ਜੀ। ਇतना ही लाइना चेंज करनी है बस। थल्ले जाना? हाँ जी, थल्ले जाना। इंडिकेटर बंद कर दो। स्ट्रेट रोड का इंडिकेटर आप ही बंद होगा। मैं वो पीछे से थल्ले जा दो, जब कोई गल नहीं। अगे जाके स्लो करोगे ना वो थल्ले रेड लाइट जाएगा। हाँ जी, राइट में लाइन जाना जैसे आपका कोई लोकल लेना है उसे राइट हैंड यूज करके। और पहले कल्ली ब्रेक लगाओ, कल्ली ब्रेक। हाँ जी, कल्ली ब्रेक लगाओ। लगे थोड़ा ना स्पीड एकदम नीचे गिर जाती है। नीचे गिर गई। ਉਸ ਤੋਂ ਬਾਅਦ ਤੁਸੀਂ ਕਲਚ ਦਬਾਓ।
ਕਲਚ ਦਬਾ ਕੇ ਚਾਹੇ ਫਸਟ ਗੇਅਰ ਲਗਾ ਲਓ। ਠੀਕ ਆ, ਜਦੋਂ ਆਪਾਂ ਜ਼ਿਆਦਾ ਸਪੀਡ ਤੇ ਹੋਈਆਂ ਨਾ ਉਹ ਤੋਂ ਪਹਿਲਾਂ ਇਕੱਲੀ ਬ੍ਰੇਕ ਯੂਜ਼ ਕਰਨੀ ਹੈ। ਬ੍ਰੇਕ ਯੂਜ਼ ਕਰਨ ਤੋਂ ਬਾਅਦ ਇੱਕਦਮ ਸਪੀਡ ਨੀਚੇ ਆ ਜਾਣੀ ਹੈ, ਉਸ ਤੋਂ ਬਾਅਦ ਗੇਅਰ ਚੇਂਜ ਕਰ ਲਓ। ਅਗਰ ਤੁਸੀਂ ਪਹਿਲਾ ਗੇਅਰ ਚੇਂਜ ਕਰੋਗੇ ਫਿਰ ਤੁਹਾਡਾ ਬੈਕ ਸਪਿਨ ਕਰਨਾ ਹੈ ਤੇ ਗੱਡੀ ਡੋਲ ਜਾਣੀ ਹੈ। ਚਲੋ ਹੁਣ ਟ੍ਰੈਫਿਕ ਵੀ ਹੋਏਗਾ ਤੁਹਾਡੇ ਕੋਲ। ਚਲੋ ਹੁਣ ਆਸਤੇ ਆਸਤੇ ਰਾਈਟ ਸਾਈਡ ਇੰਡੀਕੇਟਰ ਦਿਓ। ਇੱਥੇ ਆਪਾਂ ਰੇਸ ਨਹੀਂ ਯੂਜ਼ ਕਰਨੀ, ਠੀਕ ਆ, ਹਾਫ ਕਲਚ ਤੇ ਹੀ ਜਾਣੀ ਗੱਡੀ। आस्ते आस्ते टर्न करना है, राइट लेफ्ट दोनों का ध्यान रखना अपना। टर्न करनी स्टार्ट करो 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 पैसे लगे। हाँ और राइट साइड में आ जाओ तो राइट राइट आ जाना आप यू टर्न इतना होता है बस। और सीधा करो नाली बस जान दो स्ट्रेट। जी आज से ਆਪਾਂ ਹੁਣ ਗਏ ਸੀ ਹਾਈਵੇ ਤੇ, ਅੰਮ੍ਰਿਤਸਰ ਹਾਈਵੇ ਤੇ। ਮੈਮ ਨਾਲ ਆਓ ਪੁੱਛਦੇ ਇਹਨਾਂ ਨੂੰ ਕਿੱਦਾਂ ਦਾ ਐਕਸਪੀਰੀਅੰਸ ਹੈ, ਕਿੱਦਾਂ ਲੱਗਾ ਇਹਨਾਂ ਨੂੰ। ਮੈਮ ਕਿੱਦਾਂ ਲੱਗਾ ਹੁਣ? ਮੈਨੂੰ ਬਹੁਤ ਵਧੀਆ ਲੱਗਿਆ। ਠੀਕ ਸੀ ਹਾਈਵੇ ਤੇ? ਹਾਂਜੀ। ਕੋਈ ਡਰ ਤਾਂ ਨਹੀਂ ਲੱਗਾ? ਨਹੀਂ ਮੈਨੂੰ ਕੌਨਫੀਡੈਂਸ ਆ ਗਿਆ ਕਿ ਮੈਂ ਆਰਾਮ ਨਾਲ ਗੱਡੀ ਚਲਾ ਲਓਗੇ ਹੁਣ? ਚਲਾ ਲੂੰਗੀ। ਸਭ ਨੂੰ ਬਾਏ ਬਾਏ ਕਰੋ ਐਂਡ ਕਮੈਂਟ ਕਰੋ, ਸਰ ਨੂੰ ਸਬਸਕ੍ਰਾਈਬ ਕਰਨਾ ਸਾਰੇ ਹੈ। ਸ਼ੇਅਰ ਕਰ ਦਿਓ, ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।